ਬਹੁਤ ਰੇਟ ਨਹੀਂ ਆ। ਨਹੀਂ ਆਪਾਂ ਤਾਂ ਉਹ ਚੀਜ਼ ਜਾਣੋ ਨਾ ਜਿਹੜਾ ਵਿਕੇ। ਹਾਂ ਐ ਤਾਂ ਮੈਂ ਕਹਿੰਦਾ ਲੈ 8000 ਉਹਦਾ ਕੀ ਫਾਇਦਾ ਵੀਰੇ। ਮੋਗ ਤੋਂ ਕੀ ਦਿੰਨੇ ਦਵਾਈ ਇਹਨਾਂ ਨੂੰ? ਜਦੋਂ ਆਪਣੀ ਇੱਕ ਸੁੱਕੀ ਜੀ ਜਵਾਕਾਂ ਜਿਹੜੇ ਬੱਚੇ ਨੇ ਇਹਨਾਂ ਨੂੰ ਮੋਕ ਲੱਗ ਜਾਂਦੀ ਆ ਹਰੀ ਜੀ, ਉਹ ਤੋਂ ਕੀ ਦਵਾਈ ਦਿੰਨੇ ਦੇਸੀ? ਅਸੀਂ ਤਾਂ ਪਾਊਡਰ ਜਾਈ ਦੇ ਦੇਣਾ ਡਾਕਟਰੀ ਹੈ ਕੈਲਸ਼ੀਅਮ ਜਿਹਾ ਆਉਂਦਾ ਗਾ ਡਾਕਟਰ ਤੋਂ, ਯਾਨੀ ਕਿ ਦੇਸੀ ਨੁਕਸਾ ਨਹੀਂ ਆਪਣਾ ਇਹ ਨਹੀਂ ਦੇਸੀ ਮੋਕ ਦਾ ਬੱਚਿਆਂ ਨੂੰ ਵੀਰੇ? ਆਪਾਂ ਆਮੀਆਂ ਲੱਸੀ ਪਾ ਕੇ ਦੇ ਦੇਣਾ ਜਾਂ ਲੱਸੀ ਚ ਪਾ ਕੇ ਤੇਲ ਤੂਲ ਦੇ ਦੇਈਦਾ, ਵਿੱਚ ਹਲਦੀ ਪਾ ਦਈਦੀ ਆ, ਉਹਦੇ ਨਾਲ ਵੀ ਹਟ ਜਾਂਦੀ ਹੈ। ਤੁਸੀਂ ਵੀਰੇ ਸਪੈਸ਼ਲੀ ਇਹ ਕੰਮ ਕਰ ਰਹੇ ਹੋ? ਹਾਂਜੀ ਇਹੀ ਕੰਮ। ਕਿਉਂ ਤੁਹਾਨੂੰ ਲੱਗਦਾ ਵੀ ਨਫਾ ਹੈ ਕਿ ਨਹੀਂ? ਨਫਾ ਪੂਰਾ ਹੀ। ਕभी ਹਰ ਸਾਲ ਨਾ ਵਾਲੀਆਂ 10 ਵੇਚ ਕੇ 20 ਵੇਚਦੀ ਹੈ। ਵੇਚ ਹੀ ਗਈ ਬੱਕਰੀਆਂ ਦਾ 20-25 ਘਰੇ ਖੜੀਆਂ ਨੇ, ਇਹ ਛਾਂਟ ਕੇ ਲੈ ਕੇ ਆਏ ਇਹਨਾਂ ਚ। ਇਹ ਤਜਰਬਾ ਸਾਂਝਾ ਕਰੋ ਵੀ ਵੀਰੇ, ਜਿਵੇਂ ਹੁਣ ਆਪਣੇ ਬੱਕਰੇ ਖੜੀਆਂ ਨੇ, ਆਪਾਂ ਨੇ ਲੈਣੀ ਇਹਨਾਂ ਚੋਂ, ਹਾਂਜੀ ਆਪਾਂ ਕੀ ਦੇਖਾਂਗੇ? ਇਹ ਮੇਰੀਆਂ ਬੱਕਰੀਆਂ ਨੇ, ਤੁਸੀਂ ਇਹ ਸਮਝੋ, ਤੁਸੀਂ ਕੀ ਦੇਖ ਕੇ ਕੱਢੋਗੇ ਇਹ ਚੋਂ? ਅਸੀਂ ਤਾਂ ਹੁਣ ਬੱਕਰੀ ਪੂਰੀ ਛਾਂਟ ਕੇ ਕੱਢਣੀ ਹੈ ਇਹਨਾਂ ਚ। ਹਾਂ ਮੈਂ ਤਾਂ ਦੱਸਣਾ ਵੀ ਕੀ ਕੀ ਨਿਸ਼ਾਨੇ ਦੇਖੋਗੇ। ਨਾ ਨਾ ਇਹ ਤੜਕਾ ਚਲਾ ਕੇ ਮੇਮਣੇ ਵਿੱਚ